क्या सिद्धू मुझसे यारा दिल दाड़ी मारा। यो व्हाट्स अप गाइस, आज का ब्लॉग बड़ा अच्छा बनने लगा है। हेलो गाइस, कैसे हो लोग? वेलकम बैक टू माय न्यू ब्लॉग। तो गाइस, अभी मैं स्कूल जा रहा हूँ ये स्प्रिंग को लेके। अपनी अब जो क्या ये स्प्रिंग है, ये रखो, ये क्या स्टंट कर सकता हूँ? पहला स्टंट है ये है पहला स्टंट, ठीक है। दूसरा स्टंट है ये, और तीसरा स्टंट है ये, तीसरा ही सिर्फ लास्ट स्टंट है ये। लेके जा रहा हूँ मैम ने रख लेना स्कूल में। नहीं रखेंगे, बच्चे क्यूब तक लेके आते हैं। अच्छा, वो तुम भी उन बच्चों जैसे ही हो। हाँ जी। हाँ, हम तक उनके घर के पास पहुँचे। क्यों? लो जी आ गई आ अर्नव दियां पिन्नियां बन के। आ मासी जी आए सीगे जिन्हां दे घर असीं गए सी, पिन्नियां बना के लै के आए आ। तां मैं कहा इक वारी तुहानूं वी दिखा दईए पिन्नियां अर्नव दियां। हाँ जी गाइज, हुण मैं फ्री हो गया सी अपने काम तो रोज़ दी तरह, ते हुण टाइम 2:15 हो गए सीगे, ते अर्नव दी छुट्टी दा टाइम हो गया सी। ਤੇ ਅੱਜ ਅਰਨਵ ਦੇ ਲਈ ਇੱਕ ਹੋਰ ਸਰਪ੍ਰਾਈਜ਼ ਹੋਣਾ ਆ, ਕਿਉਂਕਿ ਉਹਦੀਆਂ ਪਿੰਨੀਆਂ ਬਣ ਕੇ ਆ ਗਈਆਂ। ਮਾਸੀ ਜੀ ਪਿੰਨੀਆਂ ਬਣਾ ਕੇ ਲੈ ਆਏ ਸੀ ਉਹਦੇ ਲਈ। ਤੇ ਅਰਨਵ ਦੀ ਨਾ ਇੱਕ ਪ੍ਰੋਬਲਮ ਆ, ਉਹ ਡਰਾਈ ਫਰੂਟ ਨਹੀਂ ਖਾਂਦਾ, ਉਹਨੂੰ ਬਿਲਕੁਲ ਪਸੰਦ ਨਹੀਂ ਗਾ। ਤਾਂ ਫਿਰ ਹੁਣ ਤੁਹਾਨੂੰ ਪਤਾ ਬੱਚਾ ਆ, ਗਰੋਇੰਗ ਏਜ ਆ, ਤੇ ਕਿਸੇ ਨਾ ਕਿਸੇ ਤਰੀਕੇ ਦਾ ਉਹਨੂੰ ਡਰਾਈ ਫਰੂਟ ਦੇਣਾ ਹੀ ਪੈਂਦਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੋਰ ਕਿਤੇ ਦਾ ਕੁਛ ਪੌਸ਼ਟਿਕ ਆਹਾਰ ਰਹਿ ਨਹੀਂ ਗਿਆ। ਸਾਰਾ ਜਿੰਨੀਆਂ ਸਬਜ਼ੀਆਂ ਡੋਲ ਸਾਰਾ ਕੁਛ ਤਾਂ ਡੁਪਲੀਕੇਟ ਹੀ ਹੁੰਦਾ ਹੈ ਨਾ। ਤਾਂ ਫਿਰ ਅਸੀਂ ਡਰਾਈ ਫਰੂਟ ਦੇਣ ਦਾ ਤਰੀਕਾ ਇਹ ਲੱਭਿਆ ਕਿ ਉਹਨੂੰ ਪਿੰਨੀਆਂ ਦੇ ਵਿੱਚ ਪੀਸ ਕੇ ਪਾਊਡਰ ਜਿਹਾ ਬਣਾ ਕੇ ਉਹਨੂੰ ਦੇ ਦੇਈਦਾ ਆ, ਅਤੇ ਉਮੀਦ ਆ ਕਿ ਉਹ ਖਾ ਲਊਗਾ। ਬਾਕੀ ਦੇਖੋ, ਹੁਣ ਥੋੜ੍ਹੀ ਦੇਰ ਦੇ ਵਿੱਚ ਮੈਂ ਪਹੁੰਚ ਜਾਣਾ ਅਰਨਵ ਦੇ ਸਕੂਲ, ਅਤੇ ਫਿਰ ਮੈਂ ਤੁਹਾਡੀ ਅਰਨਵ ਦੀਆਂ ਸ਼ਰਾਰਤਾਂ ਵੀ ਤੁਹਾਨੂੰ ਦਿਖਾਉਂਦਾ ਆ ਜਿੰਨੀਆਂ ਕੁ ਹੋ ਸਕੇ। ਵੈਸੇ ਤਾਂ ਕੱਲ੍ਹ ਦਾ ਉਹਨਾਂ ਨੂੰ ਮੈਂ ਡਾਂਟਿਆ ਹੋਇਆ ਆ ਵੀ ਗੱਡੀ ਦੇ ਵਿੱਚ ਤਿੰਨਾਂ ਨੇ ਬਿਲਕੁਲ ਸ਼ਰਾਰਤਾਂ ਨਹੀਂ ਕਰਨੀਆਂ, ਪਰ ਫਿਰ ਵੀ ਬੱਚੇ ਤਾਂ ਬੱਚੇ ਹੀ ਹੁੰਦੇ, ਕਿਉਂਕਿ ਡਾਂਟਦੇ ਤਾਂ ਸਾਨੂੰ ਵੀ, ਸਾਡੇ ਪੇਰੈਂਟਸ ਬਹੁਤ ਸੀ, ਲੇਕਿਨ ਅਸੀਂ ਕਿਹੜਾ ਹੱਟਦੇ ਸੀ। ਹੁਣ ਅਰਨਵ ਦੇ ਸਕੂਲ ਦੇ ਰਸਤੇ ਦੇ ਵਿੱਚ ਜਾਂਦੇ ਪਏ ਹਾਂ। ਅੱਜ ਗਰਮੀ ਬਹੁਤ ਜ਼ਿਆਦਾ ਆ ਬਾਹਰ, ਅਤੇ ਮੈਂ ਕਿਹਾ ਤੁਹਾਨੂੰ ਵੀ ਦਿਖਾ ਦਈਏ ਥੋੜ੍ਹੀ ਜਿਹੀ ਵੈਦਰ ਕਿੱਦਾਂ ਦਾ ਆ। ਫਿਰ ਮੈਂ ਪਹੁੰਚ ਗਿਆ ਸੀ PAP ਚੌਂਕ ਜਲੰਧਰ, ਅਤੇ ਫਿਰ ਇੱਥੇ ਜਾਮ ਸੀਗਾ। ਚਲੋ ਹੁਣ ਤਾਂ ਚੱਲ ਪਿਆ, ਜਦੋਂ ਮੈਂ ਵੀਡੀਓ ਬਣਾਉਣ ਲੱਗਾ ਤਾਂ ਗੱਡੀਆਂ ਚੱਲ ਪਈਆਂ, ਵੈਸੇ ਤਾਂ ਰੁਕੀਆਂ ਪਈਆਂ ਸੀ ਸਾਰੀਆਂ ਇੱਥੇ। ਇਹ ਆ PAP ਚੌਂਕ ਜਲੰਧਰ। ਤੁਮ ਯਹਾਂ ਪੇ ਖੜੇ ਕਿਆ ਕਰ ਰਹੇ ਥੇ? ਸਪ੍ਰਿੰਗ ਕੇ ਸਾਥ ਖੇਲ ਰਹਾ ਥਾ। ਸਪ੍ਰਿੰਗ ਕੇ ਸਾਥ ਖੇਲ ਰਹੇ ਥੇ? ਮੈਂ ਤੁਮੇ ਦੂਸਰੇ ਗੇਟ ਪੇ ਢੂੰਡ ਰਹਾ ਥਾ, ਤੁਮੇ ਪਤਾ ਹੈ? ਮੈਂ ਤੋ ਯਹੀਂ ਸੇ ਬਾਹਰ ਨਿਕਲ ਆਇਆ। ਯੇ ਤੁਮਾਰੀ ਆਂਖ ਪੇ ਕਿਆ ਲਗਾ? ਚਲ ਠੀਕ ਹੈ, ਅਭੀ ਚਲਤੇ ਹੈਂ। मैं तो वही से बाहर निकला, जैसे वो थोड़ी देर के लिए खुला हुआ था आपके बाहर आ गया। हुन बैठ गए ਅਸੀਂ ਗੱਡੀ ਦੇ ਵਿੱਚ। ਇਹ ਦੇਖੋ ਸ਼ਹਿਜ਼ਾਦਾ, ਇਹਨੇ ਅੱਜ ਮੈਨੂੰ ਬਹੁਤ ਤੰਗ ਕੀਤਾ। ਇਹਨੇ ਨਾ ਅੱਜ ਆਪਣੀ ਸਾਈਡ ਚੇਂਜ ਕਰ ਲਈ ਸੀ ਖੜੇ ਹੋਣ ਦੀ। ਇਹ ਦੇਖੋ ਲੰਚ ਬਾਕਸ ਅਭੀ ਫਿਨਿਸ਼ ਨਹੀਂ ਕੀਤਾ ਥਾ ਨਾ। ਚਲੋ ਠੀਕ ਹੈ, ਹੁਣ ਇਹਦੇ ਫਰੈਂਡ ਨੂੰ ਚੱਕਦੇ ਅਸੀਂ, ਕਵਿਸ਼ ਨੂੰ ਤੇ ਬਵਿਸ਼ ਨੂੰ, ਠੀਕ ਹੈ। ਹੈਲੋ, ਯੋ ਵਾਟਸ ਅਪ ਗਾਇਸ, ਅੱਜ ਦਾ ਬਲੌਗ ਬੜਾ ਅੱਛਾ ਬਣਨੇ ਲਗਾ ਹੈ। ਕਵਿਸ਼ ਗੇਮ ਖੇਲ ਕੇ ਦਿਖਾਉਂਦਾ ਪਿਆ। ਅਰਨਵ ਹੁਣ ਤੂੰ ਕਿੱਥੇ ਚੱਲਾ? ਨਕੋਦਰ ਚੌਂਕ ਨਹੀਂ, ਬਾਬਾ ਮੁਰਾਦ ਸ਼ਾਹ ਜੀ।
बाबा मुराद शाह। मुराद शाह जी। मुराद शाह। बाबा मुराद शाह जी। बाबा मुराद शाह जी। मुराद शाह जी। मुराद शाह जी। तेनू कहना ही नहीं आता। बाबा जी के आज वीरवार है ना। आज देखो कितनी कम जगह बची है। ये उसका सेंसर ही खराब हो गया। इतनी कम जगह में टूटू करता है। ये टूटू ही नहीं कर रहा। कौन सी येलो वाली? हाँ जी नहीं, ये वाली गाड़ी टूटू करती है इतनी कम जगह पे, पर ये टूटू ही नहीं कर रही। क्यों? सेंसर तो नहीं खराब हो गया? हूँ भाजी हूँ चल गए सी, तो असी जाना सी मत्था टेकन मुराद शाह जी दे नकोदर। स्पोर्ट्स स्कोडा हमारे पास भी तो यही है, पर ये स्पोर्ट्स है वो भी स्पोर्ट्स थोड़ी है। वो ये पकड़ लेगी क्या? ये पकड़ लेगी इसको। यार तेनू गड्डियां फड़न दे लगा रहंदा कहा ये तुम्हारी फेवरेट कार है ना? अच्छा इधर की चंगा लगता तेनू? छोड़ दे जी, बच्ची सी। तो तू भी तो बच्चा सा ही है। नहीं। तू बड़ा है? नहीं। कैसे? बहुत बड़ा हुआ। चलो हुण असीं चले सीगे मुराद शाह जी नूं ते तुहानूं उत्थे जाके तुहानूं भी दर्शन करवाने आ। वैसे इतना बड़ा शोरूम होता है जो टाटा का पता नहीं इनको क्या है, सस्ते में शोरूम बनवा लिया इन्होंने। कितने टाटा था? कितने है? पीछे पीछे रह गया। मैं तो देखा नहीं कभी। मोड़ पे है हमारी गली के। हमारी गली के हमारे घर के बिल्कुल सामने। वाह हुन आ भी शोरूम है गा यार रेनॉल्ट दा। ये भी तो बड़ा ही है। छोटा है। हां छोटा है। अगे मंदिर भी है वह भी वड्डा आ। गाइस साडे घर दे कोल ना एक ए मंदिर आ अक्षरधाम मंदिर। ये देखो तुसी अज तो तुहानू मैं बाहरों दिखाउणा, फिर किसी दिन ना मैं तुहानू अंदरों दिखाऊंगा। स्पैशल असी इहदे अंदर चलांगे किसी दिन तो तुहानू मैं दिखाऊंगा। मंदिर बहुत बहुत वधिया आ ये, तो मैं तुहानू अंदरों भी दिखाऊंगा किसी दिन। ठीक है तो चलो हुण अज आपां जिथे चले तुहानू फिर मैं उत्थे जाके मुराद शाह जी दे दर्शन करवाने। मुराद शाह जी का क्या दिखाना है? टूर दिखाना है। डब्बा मेरी हाइट जितना होगा। किसका? इसका डब्बा। किसका ऊपर वाला डब्बा? ये ट्रक का। कौन सा ट्रक? ये छोटी मिनी ट्रक का डब्बा ऊपर वाला मेरी हाइट जितना है। ये तेरी हाइट जितना है? ये तू चला लूंगा इनू? कहिंदा छोटा जिहा ट्रक है, कहिंदा मिनी ट्रक है, मैं चला लूंगा मेरी हाइट जितना है। ये देखो ये वाला, ये तेरी हाइट जितना ट्रक है। ये असीं पहुंच गए सी जी मुराद शाह जी दी जगह ते, ते हुण गड्डी पार्किंग च लगा के तुहाडे नाल गल करदे आ। ये राइट साइड से सारी मुराद शाह जी की जगह ही आ, तो ये हौली हौली करके असं पार्किंग जाते पे हाँ, तो रश तुसी देख ही रहे हो। बड़ा स्लो स्लो जा हो रहा है, तुसी देख सकते हैं लोग कितनी श्रद्धा के नाल आते। इतने अज थर्सडे है ना, थर्सडे नूं ज़्यादा रश होंदा। इधर मार्केट है, इधर दरबार। हाँ देखो इदा बाजार लगे हुए है, समान तुसी कुछ भी लै सकते इत्थों। ये पहुंच गए असी पार्किंग, तो हुण पार्किंग के अंदर गड्डी लगानी है।
ਇੱਦਾਂ ਤੁਸੀਂ ਦੇਖ ਸਕਦੇ ਆ। ਹੁਣ ਅਸੀਂ ਪਾਰਕਿੰਗ 'ਚ ਗੱਡੀ ਲਵਾ ਕੇ ਅਤੇ ਦਰਬਾਰ ਵੱਲੋਂ ਜਾਂਦੇ ਪਏ ਹਾਂ। ਇਹ ਅਸੀਂ ਜਾਂਦੇ ਪਏ ਹਾਂ ਹੁਣ ਦਰਬਾਰ ਵਾਲੀ ਸਾਈਡ ਨੂੰ। ਅਰਨਵ ਦੇਖੋ ਇਹ ਫਾਊਂਟੇਨ। ਇਹ ਹੈ ਜੀ ਦਰਬਾਰ ਮੇਨ ਗੇਟ। ਇਹ ਮੇਘਨਾ ਅਤੇ ਅਰਨਵ ਦੀ ਦਾਦੀ। ਫਾਊਂਟੇਨ ਦੇਖ ਰਿਹਾ ਅਰਨਵ ਖੜਾ ਹੋ ਕੇ। ਉਹ ਮੇਨ ਗੇਟ ਆ ਜੀ, ਇੱਥੋਂ ਅਸੀਂ ਐਂਟਰੀ ਕਰੀਦੀ ਆ। ਇਹ ਬਾਹਰ ਬੜਾ ਸੋਹਣਾ ਬਣ ਗਿਆ, ਹੁਣ ਇੱਥੋਂ ਪ੍ਰਸ਼ਾਦ ਲੈਂਦੇ ਆ। ਅਸੀਂ ਇੱਥੇ ਆਏ ਸੀ ਮੱਥਾ ਟੇਕਣ। ਇਹ ਤੁਸੀਂ ਮੇਰੇ ਪਿੱਛੇ ਦੇਖ ਰਹੇ ਆ ਜਿਹੜਾ ਫਾਊਂਟੇਨ ਆ ਉਹਦੇ ਪਿੱਛੇ ਗੇਟ ਆ, ਇੱਧਰੋਂ ਮੇਨ ਐਂਟਰੀ ਆ ਅਤੇ ਇਸ ਸਾਈਡ ਤੋਂ ਪ੍ਰਸ਼ਾਦ ਮਿਲਦਾ ਅਤੇ ਅਸੀਂ ਉੱਥੋਂ ਪ੍ਰਸ਼ਾਦ ਲਈਏ ਅਤੇ ਨਾਲੇ ਦਰਸ਼ਨ ਕਰੀਏ। ਇੱਥੋਂ ਦੇਖੋ ਕਿੰਨਾ ਸੋਹਣਾ ਲੱਗਦਾ ਹੈ ਨਾ। ਇਹ ਅਰਨਵ ਜੀ ਆ ਗਏ, ਉਹਦੀ ਮੰਮੀ ਅਤੇ ਦਾਦੀ। ਇਸ ਸਾਈਡ ਤੋਂ ਗੇਟ ਤੋਂ ਐਂਟਰੀ ਹੁੰਦੀ ਆ। ਅੰਦਰ ਮੋਬਾਈਲ ਅਲਾਊਡ ਨਹੀਂ ਸੀ, ਇਸ ਕਰਕੇ ਬੰਦ ਕੀਤਾ ਸੀ। ਇੱਦਾਂ ਅੰਦਰੋਂ ਦਰਬਾਰ ਦੇ ਜਿੱਥੇ ਮੋਬਾਈਲ ਅਲਾਊਡ ਆ ਉੱਥੇ ਬਣਾ ਸਕਦੇ ਹਾਂ। ਅਰਨਵ ਦੀ ਮੰਮਾ ਅਤੇ ਦਾਦੀ ਖੜ੍ਹੇ ਆ। ਅਰਨਵ ਜੀ ਵੀ ਜੈ ਕਰਕੇ ਆਏ ਆ। ਇਹ ਦੇਖ ਰਹੇ ਹਾਂ ਜੀ ਬਾਹਰ ਦਾ ਦ੍ਰਿਸ਼ ਦੇਖੋ। ਇੱਦਾਂ ਬਾਹਰੋਂ ਦਿਸਦਾ ਜੀ। ਇੱਥੋਂ ਅਰਨਵ ਦੇਖ ਰਿਹਾ ਆਪਣੇ ਲਈ ਟੋਏ ਕੀ ਲੈਣਾ ਆ। ਇਹ ਲੈਣਾ ਅਰਨਵ, ਇਹ ਕਿੰਨੇ ਦਾ ਅੰਕਲ? ਅਰਨਵ ਠੀਕ ਹੈ, ਇਹ ਪਸੰਦ ਆਇਆ ਅਰਨਵ ਨੂੰ। ਇੱਥੇ ਹੋਰ ਕੁਛ ਤਾਂ ਹੈ ਨਹੀਂ ਵਧੀਆ, ਬਸ ਇਹੀ ਛੋਟੇ ਛੋਟੇ ਟੋਏ ਆ। ਚਲੋ ਇਹ ਪੈਨਸਲ ਬੋਕਸ ਇੱਕ ਦੇਖ ਰਿਹਾ ਆ, ਤੁਸੀਂ ਦੇਖ ਸਕਦੇ ਆ। ਹੁਣ ਹਨੇਰਾ ਹੋ ਗਿਆ ਆ ਅਤੇ ਅਰਨਵ ਕੀ ਲੈ ਕੇ ਆਇਆ? ਸਿੱਧੂ ਮੂਸੇਵਾਲਾ ਦਿਲ ਦਾ ਨਹੀਂ ਮਾੜਾ ਟਰੈਕਟਰ ਲੈ ਕੇ ਆਇਆ। ਇਹ ਟਰੈਕਟਰ ਮੇਰੇ ਹੱਥ ਦੇ ਵਿੱਚ ਆ, ਮੈਂ ਤੁਹਾਨੂੰ ਘਰ ਜਾ ਕੇ ਦਿਖਾਊਂਗਾ। ਹੁਣ ਅਸੀਂ ਘਰ ਜਾ ਰਹੇ ਸੀ ਅਤੇ ਥੋੜ੍ਹੇ ਟਾਈਮ ਤੱਕ ਅਸੀਂ ਘਰ ਪਹੁੰਚ ਜਾਣਾ। ਇਹ ਹੈਗਾ
ਆ ਨਕੂਦਰ ਹਾਈਵੇ ਨਕੂਦਰ ਟੂ ਜਲੰਧਰ ਹਾਈਵੇ ਬਹੁਤ ਵਧੀਆ ਬਣ ਗਿਆ ਹੁਣ ਇਹ ਅਸੀਂ ਆ ਗਏ ਸੀ ਤੇ ਅਰਨਵ ਲੈ ਕੇ ਆਇਆ ਅਰਨਵ ਕੀ ਹੈ ਟਰੈਕਟਰ ਕਿਹਦਾ ਟਰੈਕਟਰ ਹੈ ਸਿੱਧੂ ਮੂਸੇਵਾਲਾ ਜਿੰਦਾ ਨਹੀਂ ਮਾੜਾ ਕਿਆ ਸਿੱਧੂ ਮੂਸੇਵਾਲਾ ਦਿਲ ਦਾ ਨਹੀਂ ਮਾੜਾ ਅੱਛਾ ਇਹਦੇ ਨਾਲ ਟਰਾਲੀ ਵੀ ਆ ਮੈਨੇ ਇਸ ਵਿੱਚ ਸਬਜ਼ੀਆਂ ਭਰੀ ਹੋਈ ਹੈ ਸਬਜ਼ੀਆਂ ਵਾਲੀ ਕੰਪਨੀ ਮੈਂ ਦੇ ਰਹੇ ਜਾ ਰਹਾ ਹੂੰ ਸਬਜ਼ੀਆਂ ਵਾਲੀ ਕੰਪਨੀ ਮੈਂ ਦੇਣੇ ਜਾ ਰਹਾ ਹੈ ਹਾਂਜੀ ਅੱਛਾ ਕਿੰਨੀ ਦਿਹਾੜੀ ਮਿਲਦੀ ਆ ਮੁਸ਼ਕਿਲ ਸੇ ਦਿਨ ਰਾਤ ਕੇ 1 ਲੱਖ ਮੁਸ਼ਕਿਲ ਸੇ 1 ਦਿਨ 1 ਲੱਖ ਕੰਮ ਉਤੇ ਹੈ